लाई फिर ना ओनु पहुंचा दे अमानत ओ असल च अफ्रीका तो आंदे हुए मैं कुछ सैंपल लाया सा शेख साहब मेरे ना लेने चंगे ने कि की दसा मैं सोचा अपनी भैन नु कोई तोहफे दे दिया ओहो तुसी क्यों तकल्लुफ कीते लो असी पुराने मलेदार हाँ साडे बुजुर्ग एक दूसरे नु जानदे सन ते इस नाते तुसी मेरी भैन होए होए कि नहीं ओ ते ठीक है पर प्लीज भैन हुण इनकार करके इस परदेसी भरा दा दिल ना तोड़ी चलो जिस तरह तोड़ी खुशी हाजरा चाह लिया भैणा इस तकल्लुफ की क्या जरूरत हुनी मैनू पैन के है जे ते आप ही तकल्लुफ करन लग गए हो हाँ मैं तैनू दसिया नहीं वो असलम साहब आए सन तोड़े जाने दे दूजे दिन असलम ओए थे की लैन आया सी लैन नहीं ए देन आए सन ए की है वो पहले रेस्टोरेंट ही गए सन फिर इत्थे आ गए वो कहंदे सन उन्होंने कुछ सैंपल ले आंदे सन अफ्रीका तो ते मैनू तोहफा देना जा रहे सन तू मना कर देना सी इत्थे बड़ी कीमती लगती है नहीं लेनी सी मैंने बड़ा मना किया मगर वो मने नहीं फिर मैनू चंगा नहीं लग्या ते मैं रख ली चल ठीक है जदों अपनी फैमिली नू साडे वाल लेके आवेगा ते तू भी कुछ दे के हिसाब बराबर कर दे मैं भी आई हुई सोचिया सी ओहो पर होया की तुसी ते बड़े परेशान लगते हो शेख साहब ए वेखो वेखो तुसी आहो ये तस्वीर मैं पहला भी वेख चुकिया वा ते खबर भी पड़ी सी इस डुबन वाले जहाज दा तुहाडे नाल की तलक शेख साहब है डुबण वाला जहाज तुहाडे इस बदकिस्मत दोस्त की मलकियत सी ए तुहाडा जहाज सी तुसी कदी दस्या ही नहीं कि शेख साहब मेरी वालदा पाकिस्तानी सी ते दूजे भरा दी अफरीकी वाल साहब की वफात तो बाद एक जहाज उहदे हिस्से आया एक मेरे हिस्से मेरा जहाज डूब गया शेख साहब ओहो बड़े अफसोस की गल है असलम साहब 70-80 करोड़ का तो जहाज होना इन्ना ही उहदे माल भी सी पर इंश्योरेंस तो होया होना वे जहाज ते माल का आहो शेख साहब पर तुहानू तो पता ही है इंश्योरेंस कंपनी तो पेमेंट होने होने भी साल लग जाएगा ते मैं मतरे भरा की मदद नहीं लेना चाहता सोचना वा अगर जमीन की बकाया पेमेंट ना की तो बयाने की रकम भी डूब जाएगी होना है कुछ 2-3 लाख रुपया बैंक च मेरे अकाउंट च सच कह किसी ने शेख साहब मुसीबत आती है तो एक तो बाद एक हादसा होता ओहो अपने आप में संभालो असलम साहब जिंदगी ए आजमाशा ते आंदियां ही ने अच्छा गल सुनो अगर मैं नहीं नहीं शेख साहब तुहाडे वर्गे दोस्त दे अंदर दी दे दो बोल बड़े ने मेरे वास्ते ऐसा करी सोचना भी ना मैनू मरना कबूल है पर मैं तुहाडी मदद नहीं ला सकता है की गल होई तुसी दस्या सी कि अब्बा जी मरहूम तुहाडे वाले साहब दे दोस्त सन जरा सोचो उन्हां चो अगर किसी ते औखा वेला आंदा तो ना करते एक दूजे की मदद शेख साहब मैं भाभी नु पैण किया है ते मेरी गैरत इजाजत नहीं देंदी कि मैं पैण दे करो मदद लावा हुन जे अगर तुसी मना कीता तो मैं खफा हो जासा तुहाडे कोलो एलो 12 लाख का चेक तो ठीक है शेख साहब मैं हुणे जाना वा ते चेक कैश करा के सीधा तुहाडे कोल आना वा फिर असीं दोवें चलांगे उस बंदे नूं पेमेंट देण वास्ते ठीक है शेख साहब ओके असलम साहब अल्लाह हाफिज़ अल्लाह हाफिज़ जी फरमाओ मैं जी वो मैनेजर दी नौकरी वास्ते दरखास्त दित्ती ही ते इस वास्ते आया वा अच्छा अच्छा ਤੁਹਾਡੀ ਸੰਤਾਂ ਵਗੈਰਾ ਵੇਖ ਸਕਣਾ ਵਾ ਉਹ ਸੰਤਾਂ ਦੇ ਜੀ ਮੈਂ ਤੁਹਾਡੀ ਸੈਕਟਰੀ ਨੂੰ ਦਿੱਤੀਆਂ ਨੇ ਤੇ ਤੁਸੀਂ ਮੈਨੂੰ ਇਹ ਦੱਸੋ ਕਿ ਇਹ ਜਿਹੜਾ ਬੰਦਾ ਹੁਣ ਇਥੋਂ ਗਿਆ ਏ ਇਹਨੂੰ ਤੁਸੀਂ ਕਿੰਨੀ ਕੁ ਦੇਰ ਦਾ ਜਾਣਦੇ ਹੋ ਤੂੰ ਕਿਉਂ ਪੁੱਛ ਰਿਹਾ ਏ ਉਹ ਮੈਨੂੰ ਵੈਸੇ ਪੁੱਛਣ ਦਾ ਹੱਕ ਤੇ ਨਹੀਂ
ਮੇਰਾ ਖਿਆਲ ਹੈ ਕੋਈ ਤੁਹਾਡੇ ਨਾਲ 2 ਜਾਂ 3 ਹਫ਼ਤੇ ਦੀ ਇਹਦੀ ਮੁਲਾਕਾਤ ਹੋਈ ਹੋਏਗੀ ਅਤੇ ਇਹਨੇ ਸੋਨੇ ਅਤੇ ਹੀਰੇ ਦਾ ਕਾਰੋਬਾਰ ਦੱਸਿਆ ਹੋਏਗਾ ਅਤੇ ਨਾਲ ਤੁਹਾਡੀ ਘਰ ਵਾਲੀ ਵਾਸਤੇ ਇਹਨੇ ਕੋਈ ਕੀਮਤੀ ਤੋਹਫ਼ਾ ਵੀ ਦਿੱਤਾ ਹੋਏਗਾ ਨਾਲ ਉਹਨੇ ਇਹ ਵੀ ਆਖਿਆ ਹੋਣਾ ਹੈ ਕਿ ਮੇਰਾ ਇੰਗਲੈਂਡ ਅਮਰੀਕਾ ਸਾਊਥ ਅਫਰੀਕਾ ਬਰਤਾਨੀਆ ਬੜਾ ਕਾਰੋਬਾਰ ਹੈ ਔਰ ਯਕੀਨ ਕਰੋ ਇਹਨੇ ਇਹ ਤੁਹਾਨੂੰ ਚੀਟ ਕੀਤਾ ਇਹ ਬਿਲਕੁਲ ਫਰਾਡ ਕਰਦਾ ਇਹਦਾ ਨਾਂ ਅਸਲਮ ਉਰਫ ਅੱਛੂ ਹੈ ਅਤੇ ਇਹ ਸਾਡੇ ਮੁਲਕ ਦਾ ਬਹੁਤ ਵੱਡਾ ਨੌਸਰਬਾਜ਼ ਹੈ ਅਤੇ ਕਈ ਦਫ਼ਾ ਇਹਨੂੰ ਸਜ਼ਾ ਵੀ ਹੋਈ ਜੇ ਤੂੰ ਠੀਕ ਕਹਿਣਾ ਪਿਆਵੇ ਪਰ ਜਨਾਬ 3 ਜਾਂ 4 ਵਰੇ ਪਹਿਲਾਂ ਇਹਨੇ ਮੇਰੇ ਬਾਸ ਨਾਲ ਬੜੀ ਗੂੜੀ ਅਤੇ ਮਿੱਠੀ ਯਾਰੀ ਲਾਈ ਅਤੇ ਉਸ ਤੋਂ ਬਾਅਦ ਫਿਰ ਇਹਨੂੰ ਲੁੱਟਿਆ ਅਤੇ ਫਿਰ ਕੁਝ ਥੋੜ੍ਹੀ ਦੇਰ ਬਾਅਦ ਇਹਨੂੰ ਸਜ਼ਾ ਹੋ ਗਈ ਪਰ ਮੈਨੂੰ ਇਹ ਦੱਸੋ ਤੁਸੀਂ ਕੁਛ ਦਿੱਤਾ ਤਾਂ ਨਹੀਂ ਇਹਨੂੰ ਹੁਣ 12 ਲੱਖ ਦਾ ਚੈੱਕ ਲੈ ਗਿਆ ਵੇ ਤੁਸੀਂ ਫੌਰਨ ਬੈਂਕ ਮੈਨੇਜਰ ਨੂੰ ਫੋਨ ਕਰਕੇ ਅਤੇ ਚੈੱਕ ਦੀ ਅਦਾਇਗੀ ਰੁਕਵਾਓ ਜਨਾਬ ਇਹ ਅੱਛੂ ਬੜਾ ਵੱਡਾ ਨੌਸਰਬਾਜ਼ ਹੈ ਅਤੇ ਨਾਲ ਮੈਨੇਜਰ ਨੂੰ ਫੋਨ ਕਰਕੇ ਪੁਲਿਸ ਬੁਲਾਓ ਅਤੇ ਇਹਨੂੰ ਗ੍ਰਿਫਤਾਰ ਕਰਵਾਓ ਹੈਲੋ ਬੈਂਕ ਮੈਨੇਜਰ ਜੀ ਸਰ ਕੌਣ ਸਰ ਸ਼ੇਖ ਸਾਹਿਬ ਦਾ ਕੇਸ ਹੈ ਅਤੇ ਇਹ ਨੌਸਰਬਾਜ਼ ਹੈ ਬੜਾ ਵੱਡਾ ਇਹਨੂੰ ਪਹਿਲੇ ਵੀ ਕਾਫੀ ਕੰਪਲੇਂਟਾਂ ਆ ਚੁੱਕੀਆਂ ਤੁਸਾਂ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ ਮਾਸੂਮ ਅਤੇ ਸ਼ਰੀਫ ਲੋਕਾਂ ਨਾਲ ਵਰਦਾਤ ਕਰਦੇ ਹੋ ਕਦੋਂ ਸਮਝੋਗੇ ਤੁਸੀਂ ਸਰ ਮੈਂ ਇੱਕ ਸਟੂਡੈਂਟ ਸਾਂ ਇਹਨੇ ਮੈਨੂੰ ਪੈਸਿਆਂ ਦਾ ਲਾਲਚ ਦੇ ਕੇ ਇਸ ਚੱਕਰ 'ਚ ਫਸਾਇਆ ਹੈ ਮਗਰ ਹੁਣ ਮੈਂ ਇਹਦੇ ਖਿਲਾਫ ਗਵਾਹੀ ਦੇਣ ਵਾਸਤੇ ਵੀ ਤਿਆਰ ਹਾਂ ਸਰ ਠੀਕ ਹੈ ਠੀਕ ਹੈ ਬੰਦ ਕਰ ਦੇ ਇਹਨਾਂ ਨੂੰ ਲੈ ਜਾਣਾ ਨੂੰ ਚਲੋ ਤੁਸੀਂ ਕਿੱਥੇ ਸੋ ਰਾਉਂਡ 'ਤੇ ਸਰ ਸਰ ਚੌਧਰੀ ਜਵੇਦ ਸਾਹਿਬ ਨੇ ਸਰ ਸਾਡੀ ਡਿਊਟੀ ਲਾਈ ਸੀ ਸੁਪਰ ਮਾਰਕੀਟ ਵਾਲੇ ਇਸ਼ਾਰੇ 'ਤੇ ਸਰ ਜੀ ਸਰ ਉੱਥੇ ਬੜੀਆਂ ਵਾਰਦਾਤਾਂ ਹੁੰਦੀਆਂ ਸਰ ਮੇਰੀ ਅਚਾਨਕ ਨਜ਼ਰ ਪਈ ਹੈ ਕਿ 2 ਮੋਟਰਸਾਈਕਲ ਸਵਾਰ ਸਰ ਬੜੀ ਤੇਜ਼ੀ ਦੇ ਨਾਲ ਗਏ ਸਰ ਅਤੇ ਉਹਨਾਂ ਦੀ ਵੱਡੀਆਂ ਵੱਡੀਆਂ ਮੁੱਛਾਂ ਸਨ ਸਰ ਅੱਛਾ ਮੈਨੂੰ ਸ਼ੱਕ ਪਿਆ ਕਿ ਉਹ ਡਾਕੂ ਸਨ ਸਰ ਮੈਂ ਮੋਟਰਸਾਈਕਲ ਸਟਾਰਟ ਕੀਤਾ ਮੈਂ ਪਿੱਛੇ ਬੈਠਿਆ ਸਰ ਮੈਂ ਉਹਨਾਂ ਦਾ ਪਿੱਛਾ ਕੀਤਾ ਉਹ 60 ਦੀ ਸਪੀਡ 'ਤੇ ਸਨ ਮੈਂ 120 ਦੀ ਸਪੀਡ 'ਤੇ ਗਿਆ ਸਰ ਅਤੇ ਡਾਕੂ ਕਿੱਥੇ ਨੇ ਡਾਕੂ ਉਹ ਸਰ ਪਿੱਛੇ ਰਹਿ ਗਏ ਸਰ ਕਿਉਂ ਸਾਡੀ ਸਪੀਡ ਹੀ ਬੜੀ ਸੀ ਸਰ ਇਹ ਗੱਲ ਹੈ ਟੈਟ ਟੈਟ ਇਹਦਾ ਵਾਸਤੇ ਖਿਆਲ ਰੱਖਣਾ ਹਾਏ ਮੈਂ ਮਰ ਗਈ ਤੁਸੀਂ ਸੱਚ ਕਹਿ ਰਹੇ ਹੋ ਹਾਂ ਭਾਈ ਉਹ ਮੈਨੇਜਰ ਵੀ ਨੌਕਰੀ ਦਾ ਉਮੀਦਵਾਰ ਫਰਿਸ਼ਤਾ ਬਣ ਕੇ ਨਾ ਆਂਦਾ ਤੇ ਅਸੀਂ ਤੇ ਲੁੱਟੇਗਾ ਇਸਾ ਇਹ ਅੰਗੂਠੀ ਵੀ 10-20 ਰੁਪਏ ਦੀ ਹੋਣੀ ਹੈ ਤੇ ਹੋਰ ਕੀ ਤੇ ਹੁਣ ਕਿੱਥੇ ਵੇ ਉਹ ਥਾਣੇ ਪੁਲਿਸ ਤਫਤੀਸ਼ ਕਰ ਰਹੀ ਹੈ ਉਹਦੇ ਕੋਲੋਂ ਮੈਂ ਥਾਣੇ ਤੋਂ ਹੀ ਆ ਰਿਹਾ ਵਾਂ ਉਹਦੇ ਹੋਰ ਵੀ ਕਈ ਫਰਾਡਾਂ ਦਾ ਪਤਾ ਲਗਾਵੇ ਤੇ ਬੁਰਾ ਨਾ ਮਨਾਣਾ ਸ਼ੇਖ ਸਾਹਿਬ ਤੁਸੀਂ ਤੇ ਐਡੇ ਸਿਆਣੇ ਬੰਦੇ ਹੋ ਤੁਸੀਂ ਵੀ ਧੋਖੇ ਵਿੱਚ ਆ ਗਏ ਹੋ ਭਾਈ ਉਹਨੇ ਇੰਨਾ ਪੱਕਾ ਫਰਜ਼ੀ ਕੰਮ ਕੀਤਾ ਕਿ ਮੈਨੂੰ ਅੰਦਾਜ਼ਾ ਹੀ ਨਹੀਂ ਹੋ ਸਕਿਆ ਜ਼ਮੀਨ ਦਾ ਸੌਦਾ ਪੇਮੈਂਟ ਬਿਆਨਾ ਅਖਬਾਰ ਦੀ ਤਸਵੀਰ ਤੈਨੂੰ ਤੋਹਫ਼ਾ ਮੈਂ ਕੀ ਕਰਦਾ ਤੇ ਉਹ ਜ਼ਮੀਨ ਦਾ ਸੌਦਾ ਵੀ ਫਰਜ਼ੀ ਸੀ ਤੇ ਹੋਰ ਕੀ ਉਹ ਸਾਰੇ ਉਹਦੇ ਆਪਣੇ ਹੀ ਬੰਦੇ ਸਨ ਅੱਛਾ ਦਫ਼ਾ ਕਰ ਖਾਣਾ ਲੈ ਆ ਮੈਂ ਅੱਜ ਦੁਪਹਿਰ ਵੀ ਰੋਟੀ ਨਹੀਂ ਖਾਧੀ ਇਸ ਚੱਕਰ 'ਚ ਹੁਣ ਤਾਂ ਤੁਹਾਨੂੰ ਐਡਾ ਇਮਾਨਦਾਰ ਮੈਨੇਜਰ ਮਿਲ ਗਿਆ ਹੁਣ ਲਾਹੌਰ ਨਾ ਗਵਾਈਏ ਕਿਉਂ ਨਹੀਂ ਲਾਹੌਰ ਵੀ ਤੇ ਮਰੀ ਵੀ